अठवें गुरु जी मेरा, अठवें गुरु जी मेरा, वारी को ले जावा तेरे। दुख सब दूर होंदे हो, दुख सब दूर होंदे करके ददार नूं, दुख सब दूर होंदे करके ददार नूं। पर नया देखे कीता हो, पर नया देख कीता संगता दे प्यार नू, पर नया देख कीता संगता दे प्यार नू। गुंगे कोलो गीता जी दे, गुंगे कोलो गीता जी दे, अर्थ करा के दसे। गीता नर दोष दूर हो, गीता नर दोष दूर पांडे दे हंकार नू, गीता नर दोष दूर पांडे दे हंकार नू। परम सत्कार जो खालसा जी, सारिया संगतां जो गुरु के चरणा जुड़ के बैठे हो, ये मिनट सेकेंट महान भागा वाले ने, शायद किसी मनुख ने मुड़ के मिलने के ना मिल, ये आ प्रभु जान दे। ओ वेला आउंदा नहीं जो हथों गवाच गया, ओ जोबन मुड़दा नहीं जो पतरा वाच गया। पानी दरियावां दे एक वार जो वह गए ने, मुड़ आउण ना पतना ते दाने कह गए ने। जो श्वासां दा खजाना उस परमेश्वर ने हर मनुख नूं दित्ता है, उहदा उह मालक है। इहनूं चंगे पासे वरतना मंदे पासे वरतना इहदी मर्जी अपनी है। गड्डी दा कोई कसूर नहीं, उहने तुहानूं लै जाणा है, अर कसूर ड्राइवर दा। जे ते सोध के संभल के चलेगा
आप भी बचेगा, बच्चे भी पर प्रसादा सकते रहेंगे। इस वास खालसा जी तुम मल पर अपने खजाने दे अपने श्वासा दे असी सोचने मैं किड़े पासे जा रहा हाँ। उन्हें मंदे पैना रखियो, जिहड़ा मनुख सोच करता वह मंदे पासे कदम नहीं चुकता। इस वास्ते खालसा जी तुहाडे जो कदम हैं कला कला पैर इत्थे आना वह लेखे च है। आओ सब तो पहले फतेह प्रवान करो, फिर जो मेरा गुरदेव हुक्म करेगा ना सो सेवा करांगे। सारिया संगत नूं प्यार नाल हाथ जोड़ के सिर झुका के वाहेगुरु जी का खालसा वाहेगुरु जी की फतेह। ये जीवन एक सेध है, एक कोई मनुख है जिस दे पासे लैके जावे। एक काका तुरिया जा रहा सी, उहदे सिर ते सोहणी दस्तार काली दस्तार ते चढ़दी जवानी एन गोरा रंग ऐ काल जो रात दे काले बदलां चों चौदवी दे चल प्रकाश होंदे ना बाहर निकलदा उह किन्ना सुंदर लगदा। बाबे दा मन खिच आ गया, उहने आखिया काका ठहर जा। काका खलो गया। बाबे आखिया पत्तर जूण जोगिया किथे चले? कहिंदा बाबा जी मैं स्कूल जा रहा, ऐ मेरे पुत्र ऐ चन ऐ लाल किहड़ी जमात पढ़ने? कहिंदा सतवीं विच। कहिंदा सतवीं पढ़ के फिर? कहिंदा फिर अठवीं विच। अठवीं पढ़ के फिर? कहिंदा बाबा जी ये तो सीधी जी गल है। फिर नौवीं विच, फिर दसवीं विच। वह कहिंदा बाबा कहिंदा नहीं काका मेरा कुछ भाव हो रहा है। दसवीं पढ़ के फिर? कहिंदा फिर ग्यारहवीं विच। कहिंदा ग्यारहवीं पढ़ के फिर? काका ते एक बार कम कर देने। उन्हें आख्या जी बारह तेरह चौदह जिन्हें पढ़ उन्हें गिन दी। बाबा रन सकिया, कहिंदा बाबा कहिंदा फिर? ते काका कहिंदा बाबा जी फिर मैं जवान हो जावांगा, मेरी शादी हो जाएगी, मेरा परिवार हो जाएगा, फिर तुहाडे वांग मैं भी वृद्ध हो जावांगा, आराम करके बैठांगा। बाबा फिर रह सकिया, कहिंदा काका फिर? ते काके दा दिल अक गया, वो गुस्से हो गया। कहिंदा कही जांदा बाबा फिर, बाबा फिर? कहिंदा बाबा जी फिर तेरा सिर, फिर तू भी कबर ते मैं भी कबर विच। ते बाबा आखन लगा काका तेरियां गल्लां बड़ियां मिठियां ने, बड़ियां स्वादलियां ने, तू तालीम भी हासिल कर ली, शादी भी हो गई, परिवार भी हो गया, सब कुछ हो गया, ये संसार तो चलिया गया, ये खटिया की तू एक कते नहीं गया। ये बाबा जी एक कड़ी आदि हूं ते आग भगत सेती गोश्त जो कि ने सोला, जिन कनकी ते अखी नाक, जिन जेबा दिती बोले तात, जिस परमेश्वर मैंने संसार ते भेजा मैं दो कड़ियों उदा जाप भी करांगा। एक तो ना लिया ही नहीं। इस वास खालसा जी तुहाडे ते करतार दी कृपा हुई है, आप सारे माई पाए दतार ने देह रोगता बख्शिश की, इत्थे आके चौंकड़े मार के बैठे हो। यह समझ लो जदों मत्था टेकदे आ ना एक करे प्यार ने बोले सतनाम श्री वाहिगुरु। अगर साडी आत्मा ते भरोसा हो गए मेरे दोवे हाथ दीदार दे चरणा ते पए ने और मैं चरणा नूं ठंड ला रहे हैं गुरदेव हाजर ना सन। खालसा जी कल दे प्रसंग च बेनती कर रहे सां कि अठवें पातशाह महाराज जी दिल्ली दी सरकार नूं आख्या इहदे मत्थे नहीं लगना, दर्शन नहीं देने। हिंदुस्तान दा बादशाह जदों उहदी तसली हो गई उन्हें राम राज की दरखास्त पाड़ दी। इतिहास कहिंदा हिंदुस्तान दा बादशाह दर्शन करन वास्ते आया, ਉਹ ਤਕਰੀਬਨ ਕੋਈ ਘੜੀ ਡੇਢ ਬਾਹਰ ਖੜਾ ਰਿਹਾ, ਚੌਵੀ ਮਿੰਟ ਦੀ ਘੜੀ ਹੁੰਦੀ ਹੈ। ਹਿੰਦੁਸਤਾਨ ਦਾ ਬਾਦਸ਼ਾਹ ਦਰਸ਼ਨ ਕਰਨ ਆਵੇ ਔਰ ਬੜਾ ਖੜਾ ਰਹੇ, ਦਤਾਰ ਆਖਿਆ ਦਰਸ਼ਨ ਨਹੀਂ ਦੇਣੇ। ਹੁਣ ਧਿਆਨ ਨਾਲ ਸੁਣਿਆ ਜੇ, ਮਾਂ ਇੱਕੋ ਹੈ, ਇੱਕੋ ਮਾਂ ਦੀ ਗੋਦ 'ਚ ਪਲੇ ਨੇ, ਇੱਕ ਭਰਾ ਹੋਇਆ ਜੋ ਬਾਦਸ਼ਾਹ ਤੋਂ ਚੱਕਰ ਲਾਉਂਦਾ ਕਿ ਮੈਨੂੰ ਦਿਦਾਰੇ ਹੁੰਦੇ ਰਹਿਣ, ਮੈਨੂੰ ਕੋਈ ਮਿਲਦਾ ਰਹੇ, ਪਰ ਅਸਲੀ ਨਹੀਂ ਨਾ ਉਹ ਨਕਲੀ ਹੈ ਨਾ, ਜੋ ਅਸਲੀ ਹੈ ਉਹਨੇ ਦਿਦਾਰੇ ਨਹੀਂ ਦਿੱਤੇ। आखिरकार इस शर्त बीमारी पै जाती, अठम पातशाह महाराज जी ने हरकृष्ण महाराज जी ने उन्हें चरणामृत बना के संगतों को दे रोकता बख्शिश की। वह समा नेड़े आ गया, अजे तुरन लगे सन, तैयारी की थी वापस चलते हैं तो सुभावक हल्ला हो गया बीमारी है, चेचक निकले आई वह वधदी वधदी वध गई। हजूर ने आख्या साडा हुण जलासन ना आ परले पास जमना उत्थे ला चलो, उत्थे चले गए, टेंट लग गए, संगत आने लग गई, दीदारे कर लग गई। हौली हौली शरीर से ना और निर्बल हों जा रहा है, संगत सोचा एवं लगता सच्चे पातशाह विछोड़ा दे जाएंगे। इतिहास है
उसने बहादुर बख्श वो सामने आया, भाई मती दास, भाई सती दास, भाई दयाला जी, भाई जाता जी, भाई दुरबख्श, इन्हें आख्या सच्चे पातशाह भी कृपा करो, मेहर करो, जी भाणा वरते आप छोड़ा दे दो, ते तुहाडे बाद गुरु कौन, एक पासे संगतां ने, एक पासे गुरदेव है, जांदी वार दे जवाब सार उत्तर प्रश्न है ऐ हो लगे। अठवें गुरां ने सादी आखिया संगत नू पाने विच वसना सदा, संगत जी पाने विच वसना सदा, अठवें गुरां ने सादी आखिया संगत नू पाने विच वसना सदा, संगत जी पाने विच वसना सदा, सुन के बचन तोड़े चाड़ी तो जान बारे संगता ने गन्या जोत जमला,
ਦਿੱਤੀ ਜੋਤ ਜਮਲਾ ਸੰਗਤ ਦੀ ਭਾਣ ਵਿੱਚ ਵਸਣਾ ਸਦਾ ਸੰਗਤ ਦੀ ਜੋਤ ਦਿੱਤੀ ਜੋਤ ਜਮਲਾ ਸੰਗਤ ਦੀ ਭਾਣ ਵਿੱਚ ਵਸਣਾ ਸਦਾ ਸਾਬ ਸੱਚੇ ਪਾਤਸ਼ਾਹ ਮਹਾਰਾਜ ਜੀ ਪੰਜ ਸਾਲ ਦੀ ਆਯੂ ਗੁਰਗੱਦੀ ਤੇ ਸ਼ਸ਼ੋਭਤ ਹੋਏ ਔਰ ਤਿੰਨ ਸਾਲ ਸਿੱਖੀ ਦਾ ਪ੍ਰਚਾਰ ਕੀਤਾ ਸੱਚ ਦਾ ਧਰਮ ਦਾ ਆਖਰ ਸਮਾਂ ਨੇੜੇ ਆ ਗਿਆ ਜੋ ਸਾਰੇ ਸੰਸਾਰ ਤੇ ਆ ਜਾਣਾ ਤੇ ਆਯੂ ਛੋਟੀ ਹੈ ਕੇਵਲ 8 ਸਾਲ ਦੀ ਖਿਮਾ ਕਰਨੀ ਇੱਥੇ ਇਹ ਗੱਲ ਕਹਿਣੀ ਬੜੀ ਵਧੀਆ ਰਹੇਗੀ ਜੋ ਬ੍ਰਹਮ ਹੈ ਨਾ ਜੋ ਬ੍ਰਹਮ ਆਤਮਾ ਹੈ ਬ੍ਰਹਮ ਆਤਮਾ ਲੰਬਾ ਚੋਲਾ ਨਹੀਂ ਬ੍ਰਹਮ ਆਤਮਾ ਗੋਲ ਦਸਤਾਰਾ ਨਹੀਂ ਬ੍ਰਹਮ ਆਤਮਾ ਚੰਗੇ ਵਧੀਆ ਪਊਏ ਨਹੀਂ ਬ੍ਰਹਮ ਆਤਮਾ ਹੈ ਚੋਲਾ ਜਿਹੜਾ ਮਰਜ਼ੀ ਹੋ ਤੇ ਬਹੁਤੀ ਲੰਬੀ ਆਯੂ ਭੋਗ ਵੀ ਮਨੁੱਖ ਦੇ ਚਲਾ ਜਾ ਨਾ ਤੇ ਉਹ ਕਿਸੇ ਦੇਖੇ ਲੱਗਦੀ ਨਹੀਂ ਇਤਿਹਾਸ ਹੈ ਸੰਸਾਰ ਦਾ ਕਿ ਸਭ ਤੋਂ ਪਹਿਲਾ ਯੁੱਗ ਸਤ ਯੁੱਗ ਜਿਹਦੀ ਆਯੂ 17 ਲੱਖ ਤੇ 28,000 ਵਰਾ ਮਨੁੱਖ ਸੀ 1 ਲੱਖ ਸਾਲ ਦਾ ਜੇ ਨਾਮ ਨੇ ਜਪਿਆ ਤੇ ਐਵੇਂ ਚਲਾ ਗਿਆ ਉਸ ਤੋਂ ਬਾਅਦ ਆਉਣਾ ਸੀ ਦੁਆਪਰ ਤੇ ਲੱਗ ਗਿਆ ਤ੍ਰੇਤਾ ਇਹ ਮਿਹਰਬਾਨੀ ਗੌਤਮ ਰਿਸ਼ੀ ਦੀ ਪਾਠ ਪੜ੍ਹੋ ਪ੍ਰਭਾਤੀ ਰਾਗ 1343 ਅੰਗ ਸੱਜੇ ਪਾਸੇ ਪਾਠ ਆਉਂਦਾ ਪੰਨੇ ਦੇ ਅੰਤ ਉੱਤੇ ਗੌਤਮ ਤਪਿਆ ਹਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ ਸਹਸ ਸਰੀਰ ਚਿਹਲ ਭੋਗੋਏ ਤਾਮਨ ਪਛੋਤਾਇਆ ਉਸ ਤੋਂ ਬਾਅਦ ਦੁਆਪਰ ਯੁੱਗ ਜਿਹਦੀ ਆਯੂ 12 ਲੱਖ ਤੇ 96,000 ਵਰਾ ਉਹਦਾ ਮਨੁੱਖ ਇਹ ਸੀ 10,000 ਸਾਲ ਦਾ ਪਰ ਜੇ ਨਾਮ ਨੇ ਜਪਿਆ ਇਹ ਵੀ ਐਵੇਂ ਚਲਾ ਗਿਆ ਉਸ ਤੋਂ ਬਾਅਦ ਤ੍ਰੇਤਾ ਯੁੱਗ ਜਿਹਦੀ ਆਯੂ 8 ਲੱਖ ਤੇ 64,000 ਵਰਾ ਮਨੁੱਖ ਰਹਿ ਗਿਆ 1,000 ਸਾਲ ਦਾ ਜੇ ਨਾਮ ਨਹੀਂ ਜਪਿਆ ਤੇ ਉਹ ਵੀ ਐਵੇਂ ਚਲਾ ਗਿਆ ਵਾਰੀ ਆ ਗਈ ਸਾਡੇ ਬੁੜੇ ਦੀ ਸਾਡੇ ਤਾਜ ਵਾਰੀ ਆ ਗਈ ਕਲ ਯੁੱਗ ਦੀ ਇਹਦੀ ਆਯੂ 4 ਲੱਖ ਤੇ 32,000 ਵਰਾ ਅਸੀਂ ਰਹਿ ਗਏ ਕੇਵਲ 100 ਸਾਲ ਦੇ ਉਹ ਵੀ ਕੋਈ ਭਾਗਾ ਵਾਲਾ ਇਹਦੇ ਪਹਿਲੇ ਚੱਲ ਵਸਦੇ ਇਸ ਵਾਸਤੇ ਖਾਲਸਾ ਜੀ ਬਹੁਤੀ ਆਰਜਾ ਕਰਕੇ ਭਗਤੀ ਨਹੀਂ ਹੁੰਦੀ ਭਗਤੀ ਛੋਟੇ ਹੋਈ ਹੋ ਜਾਂਦੀ ਹੈ ਧਿਆਨ ਦੇਣਾ 8ਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਸਾਥੋਂ ਬਾਅਦ ਉਹਨਾਂ ਉਸ ਵੇਲੇ ਕਹਿਤਾ ਜੋ ਇਸ ਵੇਲੇ ਬੈਠੇ ਬਾਬੇ ਬਕਾਲੇ ਬਾਬਾ ਬਕਾਲਾ ਜੋ ਗੁਰੂ ਹੈ ਨਾ ਉਹ ਬਕਾਲੇ ਬੈਠਾ ਭਾਗਵ ਬਖਸ਼ੀ ਨੇ ਬੇਨਤੀ ਕੀਤੀ ਆਖਣਗੇ ਸੱਚੇ ਪਾਤਸ਼ਾਹ ਕਿਰਪਾ ਕਰੋ ਨਾਮ ਹੀ ਦੱਸਿਓ ਹਜ਼ੂਰ ਨੇ ਇਉਂ ਕਰਕੇ ਮੁੱਠੀ ਬੰਦ ਕਰ ਲਈ ਮਹਾਰਾਜ ਚੁੱਪ ਕਰ ਜਾਓ ਖਾਲਸਾ ਜੀ ਉਸ ਵੇਲੇ ਇਹ ਬਾਬਾ ਤਾਂ ਗਿਆ ਸੀ ਕਿਉਂਕਿ 8ਵੇਂ ਪਾਤਸ਼ਾਹ ਮਹਾਰਾਜ ਜੀ ਬਾਬੇ ਗੁਰਦਿੱਤਾ ਜੀ ਦੇ ਪੋਤਰੇ ਨੇ ਤੇ ਉਹ ਗੁਰੂ ਪੰਡ ਵਾਲੇ 9ਵੇਂ ਪਾਤਸ਼ਾਹ ਸਭ ਤੋਂ ਛੋਟੇ ਭਰਾ ਸਨ ਰਿਸ਼ਤੇਦਾਰੀ ਵਿੱਚ ਖਾਨਦਾਨ ਵਿੱਚ ਉਹ ਤਾਂ ਦਾਦੇ ਲੱਗਦੇ ਸਨ ਤੇ ਦਾਦਰ ਆਮ ਕਰਕੇ ਬਾਬਾ ਕਿਹਾ ਜਾਂਦਾ ਔਰ ਫਿਰ ਦੂਜਾ ਬਾਬਾ ਸ਼ਬਦ ਆ ਉਹ ਬਾਬਾ ਸ਼ਬਦ ਜੋੜਿਆ ਭਾਗੁਰਦਾਸ ਜੀ ਨੇ ਗੁਰੂਆਂ ਨਾਲ ਉਹ ਲਿਖਦੇ ਨੇ ਜ਼ਹਰ ਪੀਰ ਜਗਤ ਗੁਰ ਬਾਬਾ ਇਸ ਵਾਸਤੇ ਉਹਨੇ ਬਾਬਾ ਸ਼ਬਦ ਆਖਿਆ ਤੇ ਸਾਹਿਬ ਸੱਚੇ ਪਾਤਸ਼ਾਹ 30 ਮਾਰਚ 1664 ਨੂੰ ਉਹ ਸੰਗਤਨ ਵਿਛੋੜਾ ਦੇ ਗਏ ਉਹਨਾਂ ਨੇ ਆਪਣੇ ਜੀਵਨ ਤੋਂ ਪਹਿਲਾਂ ਬਾਬਾ ਗੁਰਦਿੱਤਾ ਜੀ ਬਾਬਾ ਬੁੱਢਾ ਸਾਹਿਬ ਦੇ ਪੋਤਰੇ ਉਹ ਨਰੇਲ ਦੇ ਤਾ 5 ਪੈਸੇ ਦੇ ਤੇ ਭਾਈ ਬਾਬੇ ਬਕਾਲੇ ਲੈ ਲਓ ਹੁਣ ਖਾਲਸਾ ਜੀ ਪਰਦਾ ਰਹਿ ਗਿਆ ਜਦੋਂ ਇਹ ਰੌਲਾ ਪੈ ਗਿਆ ਕਿ 8ਵੇਂ ਪਾਤਸ਼ਾਹ ਮਹਾਰਾਜ ਜੀ ਜਾਂਦੇ ਬਾਬਾ ਬਕਾਲਾ ਗਾ ਗਏ ਉੱਥੇ ਗੁਰੂਆਂ ਦੀ ਮੰਡੀ ਲੱਗ ਗਈ ਕੋਈ ਆਖੇ ਗੁਰੂ ਮੈਂ ਵਾਂ ਕੋਈ ਆਖੇ ਗੁਰੂ ਮੈਂ ਹਾਂ ਹੁਣ ਇਹਦਾ ਵੇਰਵਾ ਕੌਣ ਕਰੇ ਸੰਗਤਾਂ ਜਾਂਦੀਆਂ ਨੇ ਜੋ ਅਸਲੀ ਹਨ ਉਹ ਸਾਹਮਣੇ ਆਉਂਦਾ ਨਹੀਂ ਉਸ ਅਕਾਲ ਪੁਰਖ ਨੇ ਵਾਹਿਗੁਰੂ ਨੇ ਇੱਕ ਖੇਡ ਵਰਤਾ ਦਿੱਤੀ ਖੇਡ ਇਉਂ ਵਰਤੀ ਇੱਕ ਵਪਾਰੀ ਹੈ ਜ਼ਿਲ੍ਹੇ ਜਿਹੜਮ ਦਾ ਪਿੰਡ ਉਹਦਾ ਟੰਡ ਹੈ ਉੱਥੋਂ ਤਾਂ ਰਹਿਣ ਵਾਲਾ ਉੱਥੋਂ ਚੱਲ ਕੇ ਦਿੱਲੀ ਸ਼ਹਿਰ ਆਇਆ ਦਿੱਲੀ ਸ਼ਹਿਰ ਤੋਂ ਸਰਕਾਰੀ ਤੌਰ 'ਤੇ ਵਪਾਰੀ ਬਣ ਗਿਆ ਉਹਨੇ ਮਾਲ ਲਿਆਉਣਾ ਅਤੇ ਫਰੋਖਤ ਕਰਨਾ ਅਤੇ ਭਾਣਾ ਕਰਤਾਰ ਦਾ ਵਰਤਿਆ 1 ਰੋਜ਼ ਉਹਨੇ ਮਾਲ ਦਾ ਜਹਾਜ਼ ਭਰ ਲਿਆ ਜਦੋਂ ਤੁਰਿਆ ਨਾ ਤਾਂ ਸਮੁੰਦਰ 'ਚ ਠੱਲਾਂ ਆ ਗਈਆਂ ਪਾਣੀ ਲੱਗਾ ਕੇ ਟੱਕਰਾਂ ਮਾਰਨ ਸੰਚਾਲਕ ਨੇ ਬੜਾ ਯਤਨ ਕੀਤਾ ਪਰ ਬੇੜਾ ਟੱਕਰਾਂ ਪੁੱਠੇ ਪਾਸੇ ਜਾ ਰਿਹਾ ਉਹ ਮੱਖਣ ਸ਼ਾਹ ਦੇ ਪਾਸ ਗਿਆ ਆਖਣਗਾ ਭਾਈ ਮੱਖਣ ਸ਼ਾਹ ਜੀ ਹੁਣ ਬੇੜਾ ਖਰਕ ਹੋ ਗਿਆ ਬੇੜਾ ਡੁੱਬ ਜਾਏਗਾ ਇੱਕ ਪਾਸੇ ਬੇੜਾ ਬੇੜਾ ਸ਼ਬਦ ਵਿਚਾਲੇ ਆ ਇੱਧਰ ਚਲਾ ਗਿਆ ਬੇੜਾ ਤਰ ਗਿਆ ਇੱਧਰ ਚਲਾ ਗਿਆ ਬੇੜਾ ਡੁੱਬ ਗਿਆ ਵਿਚਾਲੇ ਬੇੜਾ ਹੁਣ ਕਿਵੇਂ ਬੇੜਾ ਪਾਰ ਲੱਗੇ ਜਦੋਂ ਕੋਈ ਚਾਰਾ ਨਾ ਚੱਲਿਆ ਭਾਈ ਮੱਖਣ ਸ਼ਾਹ ਨੇ ਉਹਨੇ ਖਲੋ ਕੇ ਪਾ ਕੇ ਗਲ 'ਚ ਪੱਲਾ ਜੋੜ ਕੇ ਹੱਥ ਨੇਤਰ ਕਰਕੇ ਬੰਦ ਗੁਰੂ ਦਰਗਾਹ ਬੇਨਤੀ ਹੈ ਇਉਂ
कर लगे भाई। बेनती कर रहे मेरा बेड़ा बन्ने ला दियो है, मेरा बेड़ा बन्ने ला दियो कहे मखड़ सुगड़ सुजा, मेरा बेड़ा बन्ना ला दियो कहे मखड़ सुगड़ सुजा। मैं बसों बोझ डालूंगा।
ਗੁਰੂ ਨਾਨਕ ਦਾ ਨੌਵਾਂ ਜਾਮਾ। ਗੁਰੂ ਬਣਨ ਵਾਲੇ ਗੁਰੂ ਤੇਗ ਬਹਾਦਰ ਸ਼ਾਹ ਮਹਾਰਾਜ ਬਾਬੇ ਬਕਾਲੇ ਚੌਂਕੜਾ ਮਾਰ ਕੇ ਬੈਠੇ ਨੇ। ਜਦੋਂ ਸਰਵਣਾ ਸੁਣਿਆ ਕਿ ਸਾਡਾ ਸੇਵਕ ਹੈ, ਉਹ ਬੇਨਤੀ ਕਰ ਰਿਹਾ, ਅਰਦਾਸ ਕਰ ਰਿਹਾ, ਸਹਿ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮਹਾਨ ਉਪਰਾਲਾ ਕਰਕੇ ਮੋਢਾ ਲਾ ਕੇ ਇਹਦਾ ਬੇੜਾ ਪਾਰ ਲਾ ਦਿੱਤਾ। ਪਿਆਰ ਨੇ ਬੋਲਿਆ ਜੇ ਸਤਨਾਮ ਸ੍ਰੀ ਵਾਹਿਗੁਰੂ। ਖਿਮਾ ਕਰਨੀ, ਸੰਸਾਰ ਸੌਂ ਸਕਦਾ, ਬੰਦਾ ਸੌਂ ਸਕਦਾ, ਸੰਸਾਰ ਦੇ ਪਸ਼ੂ ਸੌਂ ਜਾਂਦੇ ਨੇ, ਦੁਨੀਆ ਸੌਂ ਜਾਏ, ਗੁਰੂ ਨਹੀਂ ਜੇ ਸੌਂਦਾ। ਜਦੋਂ ਮਰਜ਼ੀ ਯਾਦ ਕਰ ਲਓ, ਗੁਰੂ ਉਸੇ ਵੇਲੇ ਜਾਗਦਾ। ਗੁਰੂ ਤੇ ਜਗਾਉਣ ਆਇਆ, ਸਵਾ ਨਹੀਂ ਆਇਆ, ਧਿਆਨ ਦਿਆ। ਸਭ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਅਰਦਾਸ ਪ੍ਰਵਾਨ ਕੀਤੀ, ਆਖ ਲੱਗੇ ਅਰਦਾਸ ਕਰ ਰਿਹਾ ਮੇਰਾ ਸੇਵਕ, ਤੇ ਚੱਲਦੇ ਹਾਂ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਕਰਤਾਰਪੁਰ ਚੌਥੀ ਜੰਗ ਲੜੀ 1634 ਈਸਵੀ ਚ, ਉਦੋਂ ਗੁਰੂ ਤੇਗ ਬਹਾਦਰ ਸ਼ਾਹ ਮਹਾਰਾਜ 13 ਸਾਲ ਦੇ ਸਨ ਤੇ ਪਹਿਲਾ ਨਾਂ ਤਿਆਗ ਮਾਨ ਸੀ। ਜਦੋਂ ਇਸ ਜੰਗ ਵਿੱਚ ਪੈਦਾ ਖਾਂ ਦੀ ਮੌਤ ਤੋਂ ਬਾਅਦ ਇਸ ਤਿਆਗ ਮਨ ਇੰਨੀ ਤੇਗ ਵਾਹੀ ਕਿ ਛੇਵੇਂ ਪਾਤਸ਼ਾਹ ਮਹਾਰਾਜ, ਇੱਕ ਤੇ ਸਭ ਤੋਂ ਛੋਟੇ ਪੁੱਤਰ ਸੀ ਨਵੇਂ ਪਾਤਸ਼ਾਹ, ਤੇ ਬੜੇ ਪ੍ਰਸੰਨ ਹੋਏ, ਮੇਰਾ ਪੁੱਤਰ ਬੜਾ ਬਹਾਦਰ ਹੈ, ਬੜਾ ਧਨੀ ਹੈ ਤੇਗ ਦਾ। ਕਿ ਉਹ ਤਿਆਗ ਮਲ ਤੋਂ ਉਹਨਾਂ ਆਖਿਆ, ਇਹ ਤਿਆਗ ਮਲ ਨੇ, ਇਹ ਮੇਰਾ ਤੇਗ ਬਹਾਦਰ ਹੈ, ਤੇਗ ਦਾ ਧਨੀ ਹੈ, ਨਾ ਤਾਂ ਰਹਿ ਤਿਆਗ ਮਲ। ਤੇ ਛੇਵੇਂ ਪਾਤਸ਼ਾਹ ਮਹਾਰਾਜ ਜੀ 1644 ਈਸਵੀ ਨੂੰ ਜਦੋਂ ਗੁਰਪੁਰਬ ਸੁਧਾਰ ਲੱਗੇ ਨਾ, ਉਦੋਂ ਮਾਤਾ ਨਾਨਕੀ ਨੇ ਆਖਿਆ, ਹੁਣ ਸਾਡੇ ਵਾਸਤੇ ਕੀ ਆਰਡਰ, ਧਿਆਨ ਲਿਆ ਜੇ। ਉਹਨਾਂ ਆਖਿਆ, ਐ ਲੋ ਰੁਮਾਲ ਤੇ ਐ ਲੋ ਕਟਾਰ, ਬਾਬੇ ਬਕਾਲੇ ਚਲ ਜਾਓ, ਸਮਾਂ ਪਾ ਕੇ ਤੁਹਾਡਾ ਪੁੱਤਰ ਗੁਰੂ ਬਣੇਗਾ। ਮਾਤਾ ਨਾਨਕੀ ਜੀ ਨੇ ਆਪਣੀ ਪਿਆਰੀ ਨੂੰਹ ਨਾਲ ਨੇ ਮਾਤਾ ਗੁਜਰੀ ਆਪਣਾ ਲਾਲ ਲਿਆ ਤੇ ਬਾਬੇ ਬਕਾਲੇ ਆ ਗਏ। ਇਸ ਥਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ 26 ਸਾਲ 9 ਮਹੀਨੇ ਤੇ 13 ਦਿਨ ਮਹਾਨ ਤਪੱਸਿਆ ਕਰਦੇ ਰਹੇ। ਪਿਆਰ ਨੇ ਬੋਲਿਆ ਜੇ ਸਤਨਾਮ ਸ੍ਰੀ ਵਾਹਿਗੁਰੂ। ਇਸ ਵਾਸ ਇਸ ਥਾਂ ਤੋਂ ਮਹਾਰਾਜ ਜੀ ਨੇ ਇਹਦੀ ਬੇਨਤੀ ਪ੍ਰਵਾਨ ਕਰਕੇ ਮੇਰਾ ਪਾਰ ਲਾ। ਜਦੋਂ ਦਿੱਲੀ ਸ਼ਹਿਰ ਪਹੁੰਚਿਆ, ਪਤਾ ਕੀਤਾ ਕਿ ਗੁਰੂ ਨਾਨਕ ਮਹਾਰਾਜ ਉਹਦੀ ਗੱਦੀ ਤੇ ਗੁਰਦੇਵ ਕੌਣ ਨੇ ਤੇ ਸੰਗਤਾਂ ਦਿੱਲੀ ਦੀਆਂ। ਉਹਨੇ ਆਖਿਆ ਜੀ, 8ਵੀਂ ਜੋਤ ਹਰਕਿਸ਼ਨ ਮਹਾਰਾਜ ਜੀ ਉਹ ਤੇ ਸਮਾ ਚੁੱਕੇ ਨੇ। ਤੇ ਜਦੋਂ ਇਹ ਗੱਲ ਕਹਿ ਗਏ ਨੇ ਕਿ ਬਾਬਾ ਬਕਾਲਾ ਤੇ ਨਾਂ ਨਹੀਂ ਦੱਸਿਆ, ਕਹਿੰਦਾ ਚਲੋ ਜੋ ਪਰਮੇਸ਼ਰ ਕਰੇ ਇਹ ਤੁਰ ਪਿਆ। ਇਤਿਹਾਸ ਕਹਿੰਦਾ ਇਹਦੇ ਨਾਲ ਕੋਈ ਜਵਾਨ ਵੀ ਚੱਲੇ ਨੇ, ਪਰਿਵਾਰ ਵੀ ਨਾਲ ਦਰਸ਼ਨ ਕਰਨ ਗੁਰਦੇਵ ਦੇ। ਬਾਬੇ ਬਕਾਲੇ ਪਹੁੰਚੇ ਨੇ, ਉੱਥੇ ਮੰਡੀਆਂ ਲੱਗੀਆਂ ਪਈਆਂ, ਥਾਂ ਥਾਂ ਜੋਤਾਂ ਜਗਦੀਆਂ ਨੇ, ਚੌਂਕੜੇ ਮਾਰੇ ਪਏ ਨੇ, ਦੇਗੇ ਬਣਦੇ ਨੇ ਪਏ, ਐਨ ਲੰਗਰ ਚੱਲਦਾ ਪਿਆ, ਲੋਕ ਉਹਨੇ ਮੱਥਾ ਟੇਕਦੇ ਨੇ। ਅਸਲ ਕੋਈ ਪਤਾ ਨਹੀਂ ਗੁਰੂ ਕੌਣ ਹੈ ਕੌਣ ਨਹੀਂ। ਇਹ ਆਖਣ ਲੱਗਾ, ਮੱਖਣ ਸ਼ਾਹ ਸੱਚੇ ਪਾਤਸ਼ਾਹ, ਹੁਣ ਗੱਲ ਤੇ ਮੇਰੀ ਤੇ ਤੁਹਾਡੀ ਹੈ ਨਾ, ਬੇਨਤੀ ਕਰਨ ਵਾਲਾ ਦਾਸ ਤੇ ਤੁਸੀਂ ਪ੍ਰਵਾਨ ਕਰਨ ਵਾਲੇ, ਹੁਣ ਤੁਹਾਨੂੰ ਪਤਾ ਮੇਰੇ ਬਾਰੇ, ਪਰ ਮੇਰੇ ਮੈਂ ਤੁਹਾਨੂੰ ਨਹੀਂ ਚੱਲ ਸਕਦਾ, ਤੁਸੀਂ ਕਿੱਥੇ ਬੈਠੇ ਹੋ, ਕਿਰਪਾ ਕਰੋ। ਸੋਚਾਂ ਸੋਚਦਾ ਰਿਹਾ, ਮਨੁੱਖ ਦੀ ਦਿਮਾਗ ਸੋਚ ਪੈ ਜਾਵੇ ਨਾ, ਉਹ ਨੀਂਦ ਵੀ ਨਹੀਂ ਪੈਂਦੀ। ਸੋਚਾਂ ਸੋਚਦਾ ਰਿਹਾ, ਅੰਮ੍ਰਿਤ ਤਾਰੇ ਟਮਟਮਾ ਰਹੇ ਨੇ, ਹੌਲੀ ਹੌਲੀ ਇਸ ਥਾਂ 'ਤੇ ਪਹੁੰਚ ਗਿਆ ਵੀ ਸਵੇਰੇ ਆਪੇ ਇਉਂ ਕਰਾਂਗੇ ਪਰਖ। ਕਿਵੇਂ ਪਰਖ ਕਰਾਂਗੇ? ਸਵੇਰੇ ਭਾਨ ਪ੍ਰਕਾਸ਼ ਹੋਇਆ, ਆਪਣੇ ਸਾਥੀ ਨਾਲ ਲਏ, 500 ਨਹੀਂ ਕਈ ਮੋਹਰਾਂ ਪਾ ਕੇ ਭਰ ਕੇ ਥੈਲਾ ਮੋਹਰਾਂ, ਤੇ ਜਿੱਥੇ ਕੱਚੇ ਗੁਰੂ ਬੈਠੇ ਨੇ ਕੱਲਾ ਕੱਲਾ ਗੁਰੂ ਪਰਖਣ ਵਾਸਤੇ, ਹੇ ਆਓ ਤੁਰਿਆ ਜਾ। ਬੇੜਾ ਬੰਨ ਲੱਗਿਆ ਮੱਖਣ ਸ਼ਾਲ ਬਣਦਾ,
ਪੇੜਾ ਭੰਨੇ ਲੱਗਿਆ ਮੱਖਣ ਛਾਲ ਬਣਦਾ ਸੁਖਣਾ ਤਾਰਨ ਦੇ ਲਈ ਵਿੱਚ ਬਕਾਲੇ ਆਇਆ ਸੁਖਣਾ ਤਾਰਨ ਦੇ ਲਈ ਵਿੱਚ ਬਕਾਲੇ ਆਇਆ ਪੁੱਛਦਾ ਫਿਰਦਾ ਗਾ ਗੁਰੂ ਨਾਨਕ ਦੀ ਗੱਦੀ ਤੇ ਬਿਆ ਕਾ ਪੁੱਛਦਾ ਫਿਰਦਾ ਗਾ ਪੁੱਛਦਾ ਫਿਰਦਾ ਬੈਠੇ ਗੁਰੂ ਨਾਨਕ ਦੀ ਗੱਦੀ ਤੇ ਅੱਠਵੇਂ ਪਾਤਸ਼ਾਹ ਨੇ ਕਿਹੜਾ ਗੁਰੂ ਬਹਾਇਆ ਮੱਖਣ ਸ਼ਾਹ ਨੂੰ ਘੇਰ ਕੇ ਲਾ ਗਏ ਇਹਨੇ ਇੱਕ ਪਾਸੋਂ ਫਾਂਡ ਧਰ ਲਈ ਇਹਨੇ ਦੋ ਦੋ ਮੋਹਰਾਂ ਕਰਕੇ ਵਾਹਿਗੁਰੂ ਮੱਥਾ ਟੇਕ ਦਿੱਤਾ ਆਸ਼ੀਰਵਾਦ ਲੈ ਲਈ ਤੇ ਸ਼ਾਮ ਪੈ ਗਈ ਖਾਲਸਾ ਜੀ 44 ਮੋਹਰਾਂ ਵੀ ਗਈਆਂ ਤੇ ਫੈਸਲਾ ਇਹ ਕੀਤਾ ਮਨ ਚ ਮੈਂ ਤੇ ਆਖਿਆ 500 ਜਿਹੜਾ ਗੁਰੂ ਅਸਲੀ ਹੋਵੇਗਾ ਨਾ ਉਹ ਕਹੇਗਾ ਮੱਖਣ ਸ਼ਾਹ ਤੇਰਾ ਤੇ ਮੇਰਾ ਬਚਨ 500 ਦਾ ਦੋ ਦਾ ਨਹੀਂ ਆਪੇ ਮੰਗ ਲਏਗਾ ਹੁਣ ਮੰਗੀਆਂ ਕਿਸੇ ਨਾ ਜਦੋਂ ਮਨੁੱਖ ਬਿਮਾਰ ਹੋ ਜਾਏ ਵਾਹਿਗੁਰੂ ਨਾ ਕਰੇ ਉਹਦਾ ਖਰਚਾ ਕਾਫੀ ਹੋ ਜਾਏ ਖਰਚਾ ਲੱਗਣ ਤੋਂ ਬਾਅਦ ਉਹ ਤੰਦਰੁਸਤ ਹੋ ਜਾਵੇ ਉਹ ਕਹਿੰਦਾ ਸ਼ੁਕਰ ਹੈ ਕੋਈ ਗੱਲ ਨਹੀਂ ਠੀਕ ਤੇ ਹੋ ਗਿਆ ਨਾ
ਉਹ ਪਾਸੇ ਭੁੱਲ ਜਾਂਦੇ ਨੇ। ਵਾਹਿਗੁਰੂ ਨਾ ਕਰੇ ਕੋਈ ਮੁਕਦਮਾ ਬਣ ਜਾਏ, ਮੁਕਦਮਾ ਲੜਿਆ ਜਾਂਦਾ ਜੇ ਤੇ ਜਿੱਤ ਹੋਵੇ ਕਹਿੰਦਾ ਸ਼ੁਕਰ ਹੈ ਕੋਈ ਗੱਲ ਨਹੀਂ, ਜਿੱਤ ਤੇ ਹੋ ਗਈ ਨੇ, ਜੇ ਹਾਰ ਹੋਵੇ ਉਹ ਖਰਚਾ ਚੁੱਭਦਾ। ਇਸ ਵਾਸਤੇ ਕਲ ਕੇ ਮਨਾ 44 ਮੋਹਰਾਂ ਵੀ ਗਈਆਂ ਤੇ ਗੁਰੂ ਵੀ ਨਾ ਮਿਲੇ, ਇਹ ਤੇ ਬੜਾ ਕੰਮ ਖਰਾਬ ਹੋਇਆ। ਖੈਰ ਜੋ ਪਰਮੇਸ਼ਰ ਕਰੇ। ਸੁਭਾਵਕ ਉਹਨੇ ਪੁੱਛਿਆ ਕਿ ਮਾਤਾ ਜੀ, ਮਾਤਾ ਜੀ ਉਹ ਇੱਥੇ ਹੋਰ ਵੀ ਹੈ? ਉਹਨੇ ਆਖਿਆ ਵੀ ਚੰਨ ਉਹ ਪਰਲੇ ਪਾਸੇ ਤੇਗਾ ਕਮਲਾ ਰਹਿੰਦਾ, ਉਹ ਬਾਹਰ ਕਿਤੇ ਨਿਕਲਦਾ ਨਹੀਂ, ਉਹ ਪਤਾ ਨਹੀਂ ਉੱਥੇ ਰੱਬ ਜਾਣਦਾ, ਬਹੁਤ ਦੇਰ ਹੋ ਗਈ ਉੱਥੇ ਚੌਂਕੜਾ ਮਰ ਕੇ ਬੈਠਾ ਰਹਿੰਦਾ। ਇਹਦੇ ਮਨ 'ਚ ਆਈ ਮਨਾ ਨਾ ਜਾਣੀ ਆ। ਇੱਕ ਮਿਸਾਲ ਹੈ ਸੰਸਾਰ ਦੀ ਕਿ ਜੋ ਲਾਲ ਹੁੰਦੇ ਨਾ ਉਹਨਾਂ ਨੇ ਗੋਦੜੀਆਂ ਵਿੱਚ, ਇਸ ਵਾਸਤੇ ਨਾ ਜਾਣੀਏ, ਮਨਾ ਦਰਸ਼ਨ ਕਰ ਲਈਏ। ਇਹਨੇ ਉਸ ਪਾਸੇ ਤੁਰ ਪਿਆ, ਅਗਲੇ ਪਾਸੇ ਮਾਤਾ ਨਾਨਕੀ ਜੀ ਬੈਠੇ ਨੇ, ਮਾਤਾ ਗੁਜਰੀ ਬੈਠੇ ਨੇ, ਜਾ ਕੇ ਨਮਸਕਾਰ ਕੀਤੇ, ਮੱਖਣ ਛਲ ਪਾਣੇ। ਦੇਖਿਆ ਮਾਤਾ ਜੀ ਨੇ, ਨਾਲ ਸੇਵਾਦਾਰ ਨੇ, ਨਾਲ ਸਾਥੀ ਨੇ। ਉਹਨਾਂ ਪੁੱਛਿਆ ਕਿਵੇਂ ਆਇਓ? ਮਾਤਾ ਜੀ ਮੈਂ ਦਰਸ਼ਨ ਕਰਨਾ ਵਿੱਚ 14 ਹਾਂ ਮਹਾਂਪੁਰਖਾਂ ਦੇ। ਅੱਛਾ ਪੁੱਤਰ ਬੈਠ ਜਾ। ਅੰਦਰ ਗਏ ਨੇ, ਲਾਲ ਜੀ ਬਾਹਰ ਨੂੰ ਸੇਵਾਦਾਰ ਹੈ, ਉਹ ਦਿਦਾਰੇ ਕਰਨਾ ਚਾਹੁੰਦਾ। ਅਤੇ ਸੱਚੇ ਪਾਤਸ਼ਾਹ ਜਾਣ ਗਏ ਕਿ ਮੱਖਣ ਸ਼ਾਹ ਆ ਗਿਆ ਬਾਹਰਲੇ ਪਾਸੇ, ਧਿਆਨ ਦਿਆ ਤੇ ਖਾਲਸਾ ਜੀ। ਉਹਨਾਂ ਆਖਿਆ ਬੁਲਾਓ ਅੰਦਰ ਆਉਣ ਦਿਓ। ਆਖਿਰ ਕੇ ਭਾਈ ਸਾਹਿਬ ਜੀ ਜਾਓ ਅੰਦਰ, ਅੰਦਰ ਚਲੇ ਜਾ ਮੱਖਣ ਸ਼ਾਹ। ਉਹਨੇ ਜੋ ਦਿਦਾਰਾ ਕੀਤਾ ਨਾ ਜਾ ਕੇ, ਅਗਲੇ ਬੰਨੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸ਼ਾਹ ਮਹਾਰਾਜ ਜੀ ਆਪਣੇ ਪੈਰ ਵਿੱਚ ਆ ਕੇ ਇਹ ਚੌਂਕੜੀ ਮਾਰੀ ਹੈ, ਨੇਤਰ ਬੰਦ ਨੇ ਅਤੇ ਪ੍ਰਭੂ ਨਾਲ ਸੁਰਤੀ ਜੁੜੀ ਹੋਈ ਹੈ। ਇਹਨੇ ਆਪਣੇ ਝੋਲੇ 'ਚੋਂ 5 ਮੋਹਰਾਂ ਕੱਢੀਆਂ, ਮੱਥਾ ਟੇਕ ਦਿੱਤਾ ਅਤੇ ਹਜ਼ੂਰ ਬੋਲੇ ਹੀ ਨਾ। ਕਹਿੰਦਾ ਸ਼ਾਹ ਜਾਂ ਤਾਂ ਬਿਰਤੀ ਵਾਲਾ ਭਗ ਲਾਲਚੀ ਸ਼ਾਹ ਹੋਣਾ ਹੈ, ਉਹ ਦੋ ਦਮਾਂ ਦਿੰਦਾ ਰਿਹਾ, ਇੱਥੇ 5 ਧਰੀਆਂ ਨੇ, ਅੱਖਾਂ ਖੋਲ ਦੇਣੀ, ਨੇਤਰ ਖੋਲ ਦੇਣੇ। ਉਹਨੇ ਕੋਈ ਲਾਲਚੀ ਹੋਣਾ, ਹੋਰ ਮੋਹਰ ਦਿੰਦਾ। ਅੱਜ ਖਿਆਲ ਮਨ 'ਚ ਆਇਆ ਅਤੇ ਨੌਵੇਂ ਪਾਤਸ਼ਾਹ ਗੁਰੂ ਬਣਨ ਵਾਲੇ ਤੇਗ ਬਹਾਦਰ ਸ਼ਾਹ ਮਾਰੇ ਬੋਲ ਪਏ, ਆਖਣਗੇ ਮੱਖਣ ਸ਼ਾਹ ਆ ਗਏ। ਹਾਂ ਮਹਾਰਾਜ ਤੁਸੀਂ ਕਿਰਪਾ ਕੀਤੀ। ਕਹਿਣਗੇ ਮੱਖਣ ਸ਼ਾਹ ਤੇਰਾ ਨਾਮ ਮੱਖਣ ਹੈ, ਜਿਹੜੇ ਤੇਰੇ ਗੁਣ ਨੇ ਉਹ ਲੱਸੀ ਵਰਗੇ ਵੀ ਨਹੀਂ, ਉਹ ਤੇਰਾ ਨਾਮ ਮੱਖਣ ਅਤੇ ਕਰਨਾ ਸੌਦੇ ਪਾਣੀਓ। ਇੱਕ ਪਾਸੇ ਮੱਖਣ ਸ਼ਾਹ, ਇੱਕ ਪਾਸੇ ਗੁਰਦੇਵ ਨੇ, ਇਹਦੀ ਆਤਮ ਗਿਆਨ ਦਾ ਤੀਰ ਹੈ, ਐਂ ਲਾਇ ਰਹੇ ਭਾਈ। ਗੁਣ ਬੜੇ ਚਾਹੀਦੇ ਨੇ, ਪਰ ਇੱਕ ਗੁਣ ਬੜਾ ਅਜੀਬ ਹੈ, ਉਹ ਬੜਾ ਸੰਸਾਰ ਤੇ ਜੁੜਨਾ ਕੰਮ ਦਿੰਦਾ, ਉਹ ਹੈ ਚੰਗਾ ਵਿਹਾਰ। ਜੇ ਮਨੁੱਖ ਦਾ ਵਿਹਾਰ ਚੰਗਾ ਹੋਵੇ ਨਾ, ਉਹਦਾ ਹਰ ਕੋਈ ਭਰੋਸਾ ਕਰਦਾ, ਇਤਬਾਰ ਕਰਦਾ। ਜੇ ਵਿਹਾਰ ਦਾ ਨਿਕੰਮਾ ਹੋਵੇ, ਉਹਦਾ ਕੋਈ ਇਤਬਾਰ ਕਰਦਾ ਨਹੀਂ। ਹਜ਼ੂਰ ਨੇ ਆਖਿਆ ਮੱਖਣ ਸ਼ਾਹ ਇਹ ਵਿਹਾਰ ਚੰਗਾ ਨਹੀਂ ਜਿਹੜਾ ਤੂੰ ਕਰ ਰਹੇ ਆ, ਉਹ ਕਹਿ ਕੇ 500 ਤੇ 5 ਮੱਥਾ ਟੇਕ ਰਹੇ। ਹਜ਼ੂਰ ਸੱਚੇ ਪਾਤਸ਼ਾਹ ਮੱਖਣ ਸੁਣਦਾ ਤੇ ਉਹ ਕਹਿੰਦੇ ਜਾ ਰਹੇ। ਜੇਕਰ ਨਹੀਂ ਮੁਹੱਬਤਾ ਕਰਨ ਜੋਗਾ ਤੇ ਝੂਠਾ ਯਾਰ ਬਣ ਕੇ ਮਿੱਤਰ ਮਾਰ ਨਾ ਬਣ। ਜੇ ਤੂੰ ਪੱਟਾ ਤੇ ਮਲਮ ਨਹੀਂ ਡਾਉਣ ਜੋਗਾ ਤੇ ਫਟ ਕਰਨ ਦੇ ਨਹੀਂ ਤਲਵਾਰ।
सच आखे जो तिखियां दो तलवारां दा इक म्यान समाउना औखा है। सब बंदे पढ़दे धंधियानू हरी नाम त्योना औखा है। मल लखां कुश्ती लड़ लैंदे पर हंकार नू ढाउना औखा है। के सोने सोना पा लैंदे पर रूप हंडाउना औखा है। बिरसाने डबदी बेड़ी नू कंडे ते लाउना औखा है। संगतां नू कहना सौखा है पर मन समझाउणा औखा है। संगतां नू कहना सौखा है पर मन समझाउणा औखा है। राह जांदे प्यार नू पा लैंदे पर तोड़ चढ़ाउणा औखा है। हासे नू हर करवा लैंदे रो पवे वरौणा औखा है। पर चट मुछ मरोड़ के खा लैंदे पर कणख वाउणा औखा है। चट मुछ मरोड़ के खा लैंदे पर कणख वाउणा औखा है। लिट सकदे हर के फुल्लां ते कंडिया ते छाउणा औखा है। और गल करनी मुंह सौखी है पर बोल पकाउणा औखा है। मक्खन शाह इत्थे घट है मोरा दा ओ दरह गुरु नानक महाराज दा आप नारायण कला धार जग मैं परवरे जिथे परमेश्वर है उत्थे घट है। पर मक्खणा तू आख्या सी 500 देने पंज सौदा कर रहे। जदों मक्खन शाह दी आत्मा दी गल बुझी गई आत्मा साफ हो गई चाह चढ़ गया खड़खड़ा के मत्था टेकया इन्ना मस्ताना आ गया पैर चाया
इन्हें कीतिया ढेरी मर चल के कोठे रोल पाया गुरु लादर गुरु लादर हे एव कह रहे गुरु तेग बहादुर साहब महाराज जी जिन्हां नाम दे नाल दशम पातशाह महाराज ने अठवें पातशाह जोड़िया श्री हरकृष्ण तिहाईए जिस जिथे सब दुख जाए तेग बहादुर सिमरिए कर नौन दे आवे ताए सब थाए हुए सहाय सब थाए हुए सहाय इन्हीं संगतां दे धन्नवादी हाँ सेवा करदे होने अनेक भुलां होईआं होणगीआं अणजाण जाण के बच्चे जाण खिमा करने कल दे दीवान च जो गुरदेव करेगा सेवा करांगे आग्या बख्शो सारी संगतां प्यार नाल वाहिगुरु जी का खालसा वाहिगुरु